गाइस की हाल चाल है। ਤੇ ਅੱਜ ਮੈਂ ਵਲੌਗ ਸ਼ੁਰੂ ਕੀਤਾ ਬਹੁਤ ਹੀ ਲੇਟ ਕਰਕੇ ਨਾ, ਤੇ ਜਿੱਦਾਂ ਕਿ ਤੁਸੀਂ ਅੱਜ ਦਾ ਵਲੌਗ ਦੇਖਿਆ ਹੋਣਾ, ਜਿਹੜਾ ਮੈਂ ਕੱਲ ਵਾਲਾ ਵਲੌਗ ਅੱਜ ਪਾਇਆ ਆ। ਤੇ ਵੀ ਨਾਟ ਫੀਲਿੰਗ ਵੈਲ। ਕਮ ਹੈ ਤੇਗ ਵੀ ਨਾਓ, ਹਾਊ ਯੂ ਫੀਲ ਨਾਓ? ਗੁੱਡ ਯੈਸ। ਤੇ ਰਾਤੀ ਤੇਗ ਨੇ ਵੋਮਿਟ ਵੀ ਕੀਤੀ ਸੀ ਨਾ, ਉਲਟੀ ਆਈ ਸੀ ਰਾਤੀ ਤੇਗ ਨੂੰ ਨਾ। ਦੂਜੀ ਵਾਲੀ ਚੌਲ ਵਾਲੀ ਉਲਟੀ, ਚੌਲ ਨਿਕਲੇ ਚੌਲ ਨਿਕਲੇ। ਹੁਣ ਮੇਰਾ ਪੁੱਤ ਠੀਕ ਹੈ। ਰਾਤੀ ਕੱਲ ਜਦੋਂ ਅਸੀਂ ਆਉਂਦੇ ਸੀ ਨਾ, ਮੈਂ ਇੰਨੀ ਜ਼ਿਆਦਾ ਅਪਸੈਟ ਹੋ ਗਈ ਸੀ ਨਾ, ਇਹਦਾ ਇੰਨਾ ਮੱਥਾ ਵੀ ਗਰਮ ਸੀਗਾ। ਤੇ ਤੋਲ ਹੁਣ ਤੇਗ ਸਵੇਰ ਦਾ ਥੋੜਾ ਠੀਕ ਹੈ। ਮੈਂ ਅੱਜ ਇਹਨੂੰ ਸਕੂਲ ਵੀ ਨਹੀਂ ਭੇਜਿਆ ਕਰਕੇ ਮੈਨੂੰ ਥੋੜੀ ਟੈਨਸ਼ਨ ਸੀ ਕਿ ਜੇ ਸਕੂਲ ਗਿਆ ਉੱਥੇ ਇਹਨੇ ਦੌੜਨਾ ਭੱਜਣਾ ਆ, ਪਲੇ ਕਰੂਗਾ ਨਾ, ਉਹਨਾਂ ਥਕਾਵਟ ਨੂੰ ਬੁਖਾਰ ਨਾ ਹੋਏ ਫੇਰ ਹੋ ਜਾਵੇ। ਤੇ ਪਰ ਉਲਟੀ ਨਹੀਂ ਕੀਤੀ ਹੁਣ ਇਹਨੇ, ਹੁਣ ਇਹ ਠੀਕ ਆ ਤੇ ਐਂਟੀਬਾਇਓਟਿਕ ਚੱਲ ਰਹੀ ਵੈਸੇ ਇਹਦੀ। ਤੇ ਮੈਨੂੰ ਨਾ ਇੱਕੋ ਵਾਰੀ ਕੋਈ ਟੈਨਸ਼ਨ ਜੀ ਆ ਜਾਂਦੀ ਨਾ ਦਿਮਾਗ 'ਤੇ, ਫਿਰ ਮੈਨੂੰ ਡਿਪਰੈਸ਼ਨ, ਬਹੁਤ ਬੈਡ ਡਿਪਰੈਸ਼ਨ ਹੋ ਜਾਂਦਾ ਹੈ। ਮੈਨੂੰ ਡਿਪਰੈਸ਼ਨ ਦੀ ਪ੍ਰੋਬਲਮ ਆ, ਬਹੁਤ ਬੈਡ ਡਿਪਰੈਸ਼ਨ ਦੀ ਪ੍ਰੋਬਲਮ ਆ। ਤੇ ਉਸ ਤੋਂ ਬਾਅਦ ਫਿਰ ਮੇਰਾ ਦਿਮਾਗ ਜਿਹੜਾ ਹੈ ਉਹ ਕੰਮ ਕਰਨੋਂ ਹਟ ਜਾਂਦਾ ਆ। ਤੇ ਕੱਲ ਸ਼ਾਮ ਦਾ ਇੱਦਾਂ ਹੋਣ ਲੱਗ ਪਿਆ ਸੀ, ਜਦੋਂ ਤੋਂ ਅਸੀਂ ਕੱਲ ਇਸੇ ਟਾਈਮ ਅਸੀਂ ਵਾਪਸ ਆ ਰਹੇ ਸੀਗੇ, ਹੁਣ 5:30 ਹੋ ਗਏ, ਇਸੇ ਟਾਈਮ ਅਸੀਂ ਵਾਪਸ ਆ ਰਹੇ ਸੀਗੇ। ਤੇ ਉਦੋਂ ਤੋਂ ਹੀ ਕੱਲ ਤੋਂ ਲੈ ਕੇ ਹੁਣ ਤੱਕ ਸੇਮ ਹੀ ਰੂਟੀਨ ਚੱਲ ਰਹੀ ਆ। ਤੇ ਹੁਣ ਮੈਂ ਜਸਟ ਫਿਨਿਸ਼ ਕਰੂੰਗੀ ਆਪਣੀ ਚਾਹ ਤੋਂ ਬਾਅਦ ਮੈਂ ਪੈਕਿੰਗ ਕਰਨੀ ਆ। ਪੈਕਿੰਗ ਕਰਨ ਤੋਂ ਬਾਅਦ ਮੈਂ ਜਾਣਾ ਆ ਆਪਣੀ ਵੱਡੀ ਸਿਸਟਰ ਦੇ ਘਰ। ਉੱਥੇ ਹੈ ਨਾ ਅਸੀਂ ਕੱਲ ਲਈ ਲੰਚ ਪ੍ਰਪੇਅਰ ਕਰਨਾ ਆ, ਜਿਹੜਾ ਕੱਲ ਅਸੀਂ ਅਰਲੀ ਮਾਰਨਿੰਗ ਨਿਕਲਣਾ ਆ। ਤੇ ਉਹਦੇ ਲਈ ਸਾਨੂੰ ਲੰਚ ਅਸੀਂ ਪ੍ਰਪੇਅਰ ਕਰਕੇ ਲੈ ਕੇ ਜਾਵਾਂਗੇ ਘਰੋਂ ਹੀ, ਤੇ ਡਿਨਰ ਅਸੀਂ ਬਾਹਰ ਕਰਾਂਗੇ। ਅਸੀਂ 1 ਨਾਈਟ ਸਟੇ ਲਈ ਜਾ ਰਹੇ ਹਾਂ। ਤੇ ਇਸ ਲਈ ਹੁਣ ਮੈਂ ਇੱਥੋਂ ਚਾਹ ਪੀ ਕੇ ਸਿਸਟਰ ਵੱਲ ਜਾਊਂਗੀ ਤੇ ਉੱਥੇ ਜਾ ਕੇ ਪ੍ਰਪੇਅਰ ਕਰੂੰਗੀ ਲੰਚ। ਤੇ ਤੁਹਾਨੂੰ ਹੁਣ ਮਿਲਦੀ ਹਾਂ ਮੈਂ ਸਿਸਟਰ ਦੇ ਘਰ ਜਾ ਕੇ। ਤੇ ਤੇਗ ਦੀ ਜੂੜੀ ਕਿੱਥੇ ਹੈ? ਤੇਗ ਨੇ ਜੂੜੀ ਰੱਖ ਲਈ ਤੇ ਕਹਿੰਦਾ ਹੁਣ ਮੈਂ ਜੂੜੀ ਕਰਨੀ। ਤੇਗ ਵੀ ਨੇ ਸ਼ੋਅ ਕਰਨੀ ਸਾਹਿਬ ਨੇ ਜੂੜੀ। ਸਾਹਿਬ ਹਾਂ ਸਟਿਲ ਖੁੱਲੀ ਹੁੰਦੀ ਹੈ ਨਾ। ਹੈਲੋ ਤੇਗ। ਹੈਲੋ ਸਾਹਿਬ, ਸਾਹਿਬ ਤੇਗ ਨੇ ਜੂੜੀ ਰੱਖ ਲਈ। ਸਾਹਿਬ ਆਹ ਦੇਖ ਲੋ, ਕਹਿੰਦਾ ਮੈਂ ਦਿਖਾਉਣੀ ਸਾਹਿਬ ਨੂੰ ਜਾ ਕੇ ਮੈਂ ਜੂੜੀ ਰੱਖ ਲਈ। ਕਹਿੰਦਾ ਮੈਂ ਜੂੜੀ ਰੱਖ ਲਈ ਉਹਨੇ। ਤੇ ਕਹਿੰਦਾ ਯਾਰੀ ਤੇ ਮੇਰਾ ਡਿੱਗਿਆ ਫਿਰਦਾ ਬੇਹੋਸ਼ ਹੋ। ਮੇਰੇ ਮੁੰਡੇ ਦੇਖੀ ਨਹੀਂ, ਮੇਰੇ ਕੁੱਤੇ ਦੀ ਗਾਦਰ ਕੇ ਤੋੜਦੀ ਇੱਦੀ ਸੀਗਾ ਉਹਦੇ ਨਾਲ। ਹੋਰ ਜਦੋਂ ਗਾਦਰ ਟੁੱਟ ਗਈ ਸੀ, ਕਾਈ ਥੱਲੇ ਬੈਠਾ ਵਿਚਾਰਾ, ਉਹਦੀ ਲੱਤ ਟੁੱਟ ਗਈ, ਦੂਜੇ ਇਹਦੀ ਵੀ ਲੱਤ ਟੁੱਟੀ ਆ ਵਿਚਾਰੇ ਦੀ। ਚਰ ਮੁਰਝਾਏ ਪਏ ਤਾਂ ਹਾਏ ਹਾਏ ਨਹੀਂ ਨਹੀਂ ਆ ਤਾਂ ਕੀ ਬਣ ਗਿਆ ਵਿਚਾਰੇ ਦਾ। ਸਾਹਿਬ ਨੂੰ ਪੰਜਾਬੀ ਬੋਲਣੀ ਆਉਂਦੀ? ਬਾਏ ਪੰਜਾਬੀ ਬੋਲ ਕੇ ਦਿਖਾ ਮਾਂ ਨੂੰ। ਨਹੀਂ ਪੰਜਾਬੀ ਥੋੜੀ ਕਹਿਣਾ, ਪੰਜਾਬੀ ਬੋਲ ਜੀ। ਮੈਨੂੰ ਪੰਜਾਬੀ ਨਹੀਂ, ਤੁਸੀਂ ਤਾਂ ਕਹੋ ਮੈਨੂੰ ਪੰਜਾਬੀ ਆਉਂਦੀ ਆ। ਮੇਰੀ ਪੰਜਾਬੀ ਨਹੀਂ ਆਉਂਦੀ, ਮੈਨੂੰ ਪੰਜਾਬੀ ਆਉਂਦੀ ਆ। हेलो फ्रेंड्स, आ गोभी है, इन्हों ਆਪਾਂ ਥੋੜਾ ਜਿਹਾ ਨਾ ਇੱਚ ਕਰ ਲਵਾਂਗੇ ਫਰਾਈ ਕਰਕੇ ਨੇ ਪਾਣੀ ਕਰਤਾ। ਪਰਾਂਠੇ ਬਣ ਰਹੇ ਕੱਲ ਨੂੰ ਪਰਾਂਠੇ ਪਹਿਲਾਂ ਦਿਖਾਇਆ ਕਿ ਨਾਲ ਕਿ ਗੋਭੀ ਹੈ, ਇਹ ਗੋਭੀ ਹੈ। ਮੈਂ ਥੋੜੇ ਪਾਣੀ 'ਚ ਸੋਕ ਜੇ ਪਰਾਂਠੇ ਬਣਾਉਣੇ ਸੌਖੇ ਹੋ ਗਏ। ਗੋਭੀ ਆ। ਹੁਣ ਕਿੱਥੇ ਜਾਣਾ ਪਾਰਟੀ ਤੇ? ਨਜ਼ਾਰੇ ਤੇ ਸਿੱਟੀ ਪਾਰਟੀ। ਨਜ਼ਾਰੇ ਤਾਂ ਚੱਪਲ ਸਾਡੇ ਹੀ ਹੁੰਦਾ ਨਾ, ਸਾਡੇ ਕਾਹਦੇ ਨਿਆਣਿਆਂ ਨਾਲ ਨਜ਼ਾਰੇ ਸਾਡੇ। 36 ਵਾਰੀ ਸੋਚਣਾ ਪੈਂਦਾ ਸੱਚੀ ਗੱਲ, ਕਿਤੇ ਜਾਣਾ ਹੋਵੇ ਨਾ। But you were with no kids when you were married. You could have gone then. ਉਦੋਂ ਇੰਨਾ ਦਿਮਾਗ ਨਹੀਂ ਸੀਗਾ ਨਾ ਜਪਜੀ।
ਉਧਰ ਡਾਲਰਾਂ ਨੇ ਕੀੜਾ ਪਾਇਆ ਸੀ ਆਲੇ ਦੁਆਲੇ ਆਪਾਂ ਮਸਾਲੇ ਪਾ ਲੱਗੇ ਹੈ ਹੁਣ ਆਪਾਂ ਮਸਾਲੇ ਪਾ ਲੱਗੇ ਹੈ no like Have some rest. rest Chill out little bit. what are we doing here ਤੈਨੂੰ ਕਿਸੇ ਨੇ ਪਿਕ ਕਰਨਾ ਨਾ ਕਿ ਤੂੰ ਗੱਡੀ ਲੈ ਕੇ ਆਣੀ what are we doing here what are we doing ਪਰੌਂਠੇ ਬਣਾ ਕੇ ਕਰ ਲਏ ਆਪਾਂ ਰੈਡੀ ਤੇ ਪਰੌਂਠਿਆਂ ਦੀ ਵੀਡੀਓ ਮੈਂ ਸ਼ੂਟ ਨਹੀਂ ਕੀਤੀ ਕਰਕੇ ਸਾਰੇ ਜਣੇ ਬਹੁਤ ਬਿਜ਼ੀ ਸੀ ਪੈਕਿੰਗ ਪੁਕਿੰਗ ਕਰਨ ਦੇ ਵਿੱਚ I wasn't but I didn't do it ਯੈਸ ਸ਼ੀ ਇਜ਼ ਵਾਚਿੰਗ my ਟੀਵੀ lips are very nice ਨਾਈਸ ਨਾ and I have blush on ਤੇ ਹੁਣ ਆਪਾਂ ਜਸਟ ਬਰਗਰ ਬਣਾਉਣੇ ਆ ਲੰਚ ਡਿਨਰ ਲਈ didn't ਤੇ ਘਰ ਜਾ ਕੇ ਕਰਨੀ ਮੈਂ ਪੈਕਿੰਗ ਨਹੀਂ ਨਹੀਂ ਬਰਗਰ oh ਮੈਂ packing ਕਰਨ ਲੱਗਿਆ bye ਘਰ ਜਾ ਕੇ ਮੈਂ ਪੈਕਿੰਗ ਵੀ ਕਰਨੀ ਆ I'm going packing ਤੇ ਵੈਰੀ ਬਿਜ਼ੀ ਐਵਰੀਵਨ ਇਜ਼ ਵੈਰੀ ਬਿਜ਼ੀ ਤੇ ਚਲੋ ਮਿਲਦੇ ਆ ਗੋਇੰਗ ਹੋਮ ਮੀਂਹ ਬਹੁਤ ਪੈ ਰਿਹਾ ਹੈ ਬਾਹਰ ਇੱਧਰ ਤੇਗ ਵੀ ਨੇ ਟੋਪੀ ਲਈ ਆ ਲੋਕ ਮੇਰਾ ਬੱਬੂ ਜਾ ਇਹ ਛੋਟੂ ਜਾ ਬੱਬੂ ਛੋਟੂ ਜਾ ਬੱਬੂ ਆ ਤੇ ਬਹੁਤ ਠੰਡ ਆ my jury ਤੇਗ ਵੀ ਜੂਰੀ ਦੇਖ ਦੋ ਸਾਨੂੰ ਮਾਮਾ ਜੀ ਛੱਡਣ ਚੱਲੇ ਹੁਣ ਤੇਗ ਤੇ ਮਾਮਾ ਜੀ ਕਰਕੇ ਕਹਿੰਦਾ ਮੀਂਹ ਪੈਂਦਾ ਆ ਤੇ ਦੀਦੀ ਮੈਂ ਛੱਡਿਆ ਨਾ ਆ ਓ ਮੀਂਹ ਬਹੁਤ ਹੈਗਾ ਆ Ow!